हाय गाइस, वेलकम बैक टू माय चैनल। इट्स रशन हेयर। सो ਆਪਾਂ ਅੱਜ ਦੀ ਵੀਡੀਓ ਵਿੱਚ ਡਿਸਕਸ ਕਰਾਂਗੇ ਆਪਣੇ ਬ੍ਰਸ਼ਸ ਦੇ ਬਾਰੇ, ਹੈ ਨਾ। ਮੇਕਅਪ ਬ੍ਰਸ਼ਸ ਹੈ ਨਾ ਕਿੱਦਾਂ ਹੁੰਦੇ ਆ, ਕਿਹੜੇ ਆਪਾਂ ਕਿਵੇਂ ਯੂਜ਼ ਕਰਨੇ ਆ। ਵੈਸੇ ਤਾਂ ਹੈ ਨਾ ਮਤਲਬ ਜੋ ਆਪਾਂ ਬ੍ਰਸ਼ਸ ਬਾਈ ਕਰਦੇ ਆ ਬਹੁਤ ਜ਼ਿਆਦਾ ਮਤਲਬ ਕੁਆਂਟੀਟੀ ਦੇ ਵਿੱਚ ਹੁੰਦੇ ਨੇ, ਹੈ ਨਾ। ਲਾਈਕ ਆਈ ਐਮ ਆਲਸੋ ਹੈਵਿੰਗ ਅ ਗੁੱਡ ਪੈਕੇਜ ਆਫ ਦ ਬ੍ਰਸ਼ਸ ਐਂਡ ਆਈ ਐਮ ਹੈਵਿੰਗ ਅਪਰੋਕਸੀਮੇਟਲੀ 22 brushes here, right? ਸੋ ਬਟ ਕੀ ਹੈਗਾ ਉਹ 22 ਦੇ ਬ੍ਰਸ਼ਸ ਵਿੱਚੋਂ ਹੈ ਨਾ ਮੇਰਾ ਸਾਰੇ ਬ੍ਰਸ਼ਸ ਨਹੀਂ ਯੂਜ਼ ਹੁੰਦੇ, ਹੈ ਨਾ। ਮਤਲਬ ਉਹਨਾਂ ਵਿੱਚ ਜੋ ਅਸੈਂਸ਼ੀਅਲ ਬ੍ਰਸ਼ਸ ਨੇ, ਹੈ ਨਾ, ਜੋ ਆਪਾਂ ਡੇਲੀ ਬੇਸਿਸ 'ਤੇ ਯੂਜ਼ ਕਰਦੇ ਹਾਂ, ਹੈ ਨਾ। ਮਤਲਬ ਸੋ ਆਪਾਂ ਕੀ ਉਹਨਾਂ ਮਤਲਬ ਬ੍ਰਸ਼ਸ ਬਾਰੇ ਕੀ ਹੈ ਡਿਸਕਸ ਕਰਾਂਗੇ। ਲੈਟਸ ਬਿਗਿਨ। ਸੋ ਜਿੱਦਾਂ ਆਪਾਂ ਹੈ ਨਾ ਮਤਲਬ ਮੇਕਅਪ ਕਰਦੇ ਹਾਂ, ਮੇਕਅਪ ਦੇ ਨਾਲ ਜੋ ਆਪਣੇ ਪ੍ਰੋਸੀਜਰ ਹੁੰਦੇ ਆ, ਸੋ ਆਪਾਂ ਉਸ ਹਿਸਾਬ ਨਾਲ ਕੀ ਹੈ ਮਤਲਬ ਮੇਕਅਪ ਬ੍ਰਸ਼ਸ ਦਾ ਕੰਮ ਕੀ ਡਿਸਕਸ ਕਰਾਂਗੇ, ਠੀਕ ਹੈ। ਸੋ ਫਸਟ ਆਫ ਆਲ ਜਿੱਦਾਂ ਆਪਾਂ ਮੋਇਸਚਰਾਈਜ਼ ਕਰ ਲਿਆ ਉਹ ਨਾ ਉਹਦੇ ਆਪਾਂ ਨੂੰ ਬ੍ਰਸ਼ਸ ਆਫ ਕੋਰਸ ਵੀ ਹੈਵ ਨੋ ਨੀਡ ਆਫ ਦ ਬ੍ਰਸ਼ਸ, ਰਾਈਟ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੰਸੀਲਰ ਅਪਲਾਈ ਕਰਦੇ ਹਾਂ, ਉਹ ਨਾ ਮਤਲਬ ਉਹ ਕੈਪ ਦੇ ਨਾਲ ਹੀ ਕੀ ਆ ਮਤਲਬ ਅਪਲਾਈ ਕਰਨ ਵਾਸਤੇ ਐਪਲੀਕੇਟਰ ਹੁੰਦਾ ਗਾ। ਸੋ ਆਪਾਂ ਨੂੰ ਉਹਦੇ ਲਈ ਵੀ ਖਾਸ ਲੋੜ ਨਹੀਂ ਪੈਂਦੀ। ਫਾਊਂਡੇਸ਼ਨ ਵੀ ਨੋ, ਵੈਸੇ ਤਾਂ ਫਾਊਂਡੇਸ਼ਨ ਵਾਸਤੇ ਮਤਲਬ ਕੀ ਹੈ ਨਾ ਮਤਲਬ ਕਿ ਇਹ ਬਿਊਟੀ ਬਲੈਂਡਰਸ ਹੁੰਦੇ ਨੇ, ਹੈ ਨਾ। ਐਂਡ ਮਤਲਬ ਇਹਦੇ ਨਾਲ ਕੀ ਬਹੁਤ ਅੱਛੀ ਤਰ੍ਹਾਂ ਬਲੈਂਡ ਹੋ ਜਾਂਦਾ, ਬਟ ਸਮ ਪੀਪਲ ਆਰ ਨੋਟ ਸੈਟਿਸਫਾਈਡ ਵਿਦ ਦ ਬਿਊਟੀ ਬਲੈਂਡਰ। ਸੋ ਉਹਦੇ ਵਾਸਤੇ ਕੀ ਆ ਆਪਾਂ ਮਤਲਬ ਮੇਕਅਪ ਬ੍ਰਸ਼ਸ ਵਗੈਰਾ ਯੂਜ਼ ਕਰ ਸਕਦੇ ਹਾਂ। ਸੋ ਉਹਦੇ ਲਈ ਵੀ ਕੀ ਹੈ ਕਾਈਂਡ ਆਫ ਫਲੈਟ ਬ੍ਰਸ਼ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਜਿਹਦੇ ਨਾਲ ਆਪਾਂ ਕੀ ਹੈ ਉਹਨੂੰ ਸਵਾਈਪ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਕੀ ਹੈ ਟੈਪ ਮੋਸ਼ਨ ਦੇ ਵਿੱਚ ਕੀ ਆਪਾਂ ਕੀ ਹੈ ਮਤਲਬ ਅਪਲਾਈ ਕਰ ਸਕਦੇ ਹਾਂ। ਉਸ ਤੋਂ ਬਾਅਦ ਕੀ ਹੈ ਮਤਲਬ ਜਿੱਦਾਂ ਆਪਾਂ ਕੰਪੈਕਟ ਪਾਊਡਰ ਵਗੈਰਾ ਅਪਲਾਈ ਕਰਦੇ ਹਾਂ, ਰਾਈਟ। ਸੋ ਕੰਪੈਕਟ ਪਾਊਡਰ ਵਾਸਤੇ ਕੀ ਆ ਆਪਾਂ ਨੂੰ ਇੱਦਾਂ ਦਾ ਮਤਲਬ ਫਲਫੀ ਜਿਹਾ ਬ੍ਰਸ਼ ਚਾਹੀਦਾ ਹੋਊਗਾ, ਹੈ ਨਾ। ਸੋ ਜਿਹਦੇ ਨਾਲ ਕੀ ਆ ਆਪਾਂ ਕੰਪੈਕਟ ਅਪਲਾਈ ਕਰ ਸਕਦੇ ਹਾਂ। ਲਾਈਕ ਦਿਸ ਵੀ ਆਰ ਹੈਵਿੰਗ ਹੇਅਰ ਦ ਕੰਪੈਕਟ ਲਾਈਕ ਦਿਸ। ਸੋ ਅਗਰ ਜਦੋਂ ਆਪਾਂ ਇਹਨੂੰ ਕੀ ਹੈ ਲਵਾਂਗੇ ਇੱਦਾਂ ਕਰਕੇ ਇਹਦੇ 'ਤੇ ਡਸਟ ਆਫ ਕਰਕੇ, ਸੋ ਆਪਾਂ ਕੀ ਆ ਮਤਲਬ ਸਾਰੇ ਕਿਤੇ ਕੀ ਹੈ ਨਾ ਪ੍ਰੋਪਰਲੀ ਅਪਲਾਈ ਕਰ ਲਾਂਗੇ। ਐਂਡ ਵਨ ਮੋਰ ਬੈਨੀਫਿਟ ਆਫ ਦਿਸ ਬ੍ਰਸ਼ ਇਸ ਕਿ ਜਦੋਂ ਆਪਾਂ ਲੂਜ਼ ਪਾਊਡਰ ਅਪਲਾਈ ਕਰਦੇ ਸੋ ਉਸ ਥੋੜ੍ਹਾ ਹੋਰ ਜ਼ਿਆਦਾ ਫਲਫੀ ਬ੍ਰਸ਼ ਹੁੰਦਾ ਗਾ, ਠੀਕ ਹੈ, ਜਿਹਦੇ ਨਾਲ ਕੀ ਹੈ ਮਤਲਬ ਈਜ਼ੀਲੀ ਕੀ ਹੈ ਮਤਲਬ ਆਪਣੇ ਕ੍ਰੀਜ਼ਿਸ ਨੂੰ ਕੀ ਹੈ ਕਵਰ ਅਪ ਕਰ ਦਿੰਦਾ ਗਾ, ਠੀਕ ਹੈ। ਸੋ ਦਿਸ ਇਜ਼ ਦ ਕੰਪੈਕਟ ਪਾਊਡਰ ਬ੍ਰਸ਼। ਉਸ ਤੋਂ ਬਾਅਦ ਆਪਾਂ ਮਤਲਬ ਪੈਕ ਕਰ ਲਿਆ ਆਪਣੇ ਮੇਕਅਪ ਨੂੰ। ਸੋ ਉਸ ਤੋਂ ਆਪਾਂ ਕੰਟੋਰਿੰਗ ਕਰਦੇ ਹਾਂ ਨਾ। ਕੰਟੋਰਿੰਗ ਲਈ ਹਮੇਸ਼ਾ ਕੀ ਹੈ ਸਲਾਂਟ ਬ੍ਰਸ਼ ਹੁੰਦਾ, ਯੂ ਕੈਨ ਸੀ ਹੇਅਰ ਲਾਈਕ ਦਿਸ, ਹੈ ਨਾ। ਸੋ ਇਹ ਕੀ ਹੈ ਸਲਾਂਟ ਪੋਜੀਸ਼ਨ ਦੇ ਵਿੱਚ ਹੈ। ਸੋ ਬਿਕੋਜ਼ ਜਦੋਂ ਆਪਾਂ ਮਤਲਬ ਕੰਟੋਰਿੰਗ ਕਰਦੇ ਹਾਂ, ਹੈ ਨਾ, ਲਾਈਕ ਯੂ ਕੈਨ ਸੀ ਹੇਅਰ ਆਈ ਐਮ ਹੈਵਿੰਗ ਦ ਕੰਟੋਰ ਪੈਲਟ, ਹਾਈਲਾਈਟਿੰਗ ਪੈਲਟ ਹੇਅਰ ਲਾਈਕ ਦਿਸ, ਠੀਕ ਹੈ। ਸੋ ਆਪਾਂ ਕੀ ਹੈ ਮਤਲਬ ਜਿੱਦਾਂ ਆਪਾਂ ਕੰਟੋਰ ਦੇ ਵਿੱਚ ਆਪਾਂ ਲੈਂਦੇ ਹਾਂ ਲਾਈਕ ਦਿਸ, ਆਪਾਂ ਕੰਟੋਰ ਲੈ ਕੇ ਸੋ ਆਪਾਂ ਕੀ ਹੈ ਇਹਨੂੰ ਕੀ ਹੈ ਮਤਲਬ ਉੱਪਰ ਨੂੰ ਇੱਦਾਂ ਤਾਂ ਕੰਟੋਰ ਅਪਲਾਈ ਕਰ ਦੇਣਾ ਫਰੋਮ ਹੇਅਰ ਟੂ ਹੇਅਰ ਲਾਈਕ ਦਿਸ। ਸੋ ਆਪਾਂ ਕੀ ਹੈ ਇਹਨੂੰ ਉੱਪਰ ਨੂੰ ਬਲੈਂਡ ਅਪ ਕਰ ਦੇਣਾ ਇੱਦਾਂ ਲਾਈਕ ਦਿਸ। ਸੋ this is the contour brush ਜਿਹਦੇ ਨਾਲ ਕੀ ਹੈ ਈਜ਼ੀ ਆਪਾਂ ਕੀ ਹੈ ਕੰਟੋਰਿੰਗ ਕਰ ਸਕਦੇ ਹਾਂ ਲਾਈਕ ਦਿਸ, ਯੂ ਕੈਨ ਸੀ ਹੇਅਰ। ਸੋ ਇਹ ਕੀ ਹੈ ਸਲਾਂਟ ਬ੍ਰਸ਼ ਹੈ, ਸੋ ਇਹਨੇ ਈਜ਼ੀਲੀ ਕੰਟੋਰਿੰਗ ਹੋ ਜਾਂਦੀ ਆ ਦਿਸ। ਸੋ ਆਪਾਂ ਇੱਕ ਪਾਸੇ ਕਰ ਦੂਜੇ ਪਾਸੇ ਵੀ ਕਰ ਹੀ ਲੈਂਦੇ, ਠੀਕ ਹੈ, ਲਾਈਕ ਦਿਸ। ਸੋ ਆਪਾਂ ਕੀ ਹੈ ਉੱਪਰ ਨੂੰ ਇਹਨੂੰ ਕੀ ਹੈ ਬਲੈਂਡ ਅਪ ਕਰ ਦਾਂਗੇ, ਰਾਈਟ। ਸੋ ਕੰਟੋਰ ਬ੍ਰਸ਼ ਸੀਗਾ ਇਹ। ਐਂਡ ਉਸ ਤੋਂ ਬਾਅਦ ਕੀ ਹੈ ਮਤਲਬ ਆਪਾਂ ਬ੍ਰੌਂਜ਼ਰ ਵਗੈਰਾ ਅਪਲਾਈ। ਸੋ ਬ੍ਰੌਂਜ਼ਰ ਵਾਸਤੇ ਕੀ ਹੈ ਇੱਦਾਂ ਦਾ ਬ੍ਰਸ਼ ਹੁੰਦਾ ਕਿਉਂਕਿ ਬ੍ਰੌਂਜ਼ਰ ਮੋਸਟਲੀ ਪਾਊਡਰਿਸ਼ ਫਾਰਮ 'ਚ ਹੁੰਦੇ ਆ ਕਾਮਨਲੀ, ਹੈ ਨਾ। ਸੋ ਬ੍ਰੌਂਜ਼ਰ ਵਾਸਤੇ ਕੀ ਆ ਆਪਾਂ ਇਹ ਬ੍ਰਸ਼ ਯੂਜ਼ ਕਰ ਸਕਦੇ ਹਾਂ, ਕੈਨ ਸੀ, ਠੀਕ ਹੈ। ਸੋ ਇਹਦੇ ਨਾਲ ਕੀ ਹੈ ਇਹਦੇ ਨਾਲ ਵੀ ਆਪਾਂ ਮਤਲਬ ਕੰਟੋਰਿੰਗ ਵਗੈਰਾ ਬ੍ਰੌਂਜ਼ਿੰਗ ਵਗੈਰਾ ਈਜ਼ੀਲੀ ਕਰ ਸਕਦੇ ਹਾਂ, ਦੈਟਸ ਆਲਸੋ ਗੁੱਡ। ਐਂਡ ਉਸ ਤੋਂ ਬਾਅਦ ਆਪਾਂ ਬਲਸ਼ ਅਪਲਾਈ ਕਰ। ਸੋ ਜਿੱਦਾਂ ਬਲਸ਼ ਆਪਾਂ ਕਦੋਂ ਵੀ ਅਪਲਾਈ ਕਰਦੇ ਹਾਂ, ਹੈ ਨਾ, ਬਲਸ਼ ਲਈ ਹਮੇਸ਼ਾ ਆਪਣੇ ਕੋਲ ਕੀ ਫਲਫੀ ਮਤਲਬ ਕਾਈਂਡ ਆਫ ਹੀ ਬ੍ਰਸ਼ ਹੋਣਾ ਚਾਹੀਦਾ ਹੈਗਾ, ਹੈ ਨਾ। ਸੋ ਇਹਦੇ ਨਾਲ ਕੀ ਆਪਾਂ ਬਲਸ਼ ਕੀ ਈਜ਼ੀਲੀ ਅਪਲਾਈ ਕਰ ਸਕਦੇ ਹਾਂ। ਸੋ ਦਾ ਆਪਾਂ ਕੀ ਚੀਕ ਏਰੀਆ ਮਤਲਬ ਜੋ ਆਪਾਂ ਬੋਨ ਹੁੰਦੀ ਹੈ, ਰਾਈਟ। ਸੋ ਉੱਥੇ ਕੀ ਆਪਾਂ ਈਜ਼ੀਲੀ ਇੱਦਾਂ ਕਰਕੇ ਬਲੈਂਡ ਅਪ ਕਰ ਸਕਦੇ ਹਾਂ ਆਪਣਾ ਜੋ ਬਲਸ਼ ਹੋਏਗਾ, ਠੀਕ ਹੈ। ਸੋ ਦਿਸ ਇਜ਼ ਫॉर ਦ ਬਲਸ਼। ਸੋ ਹੇਅਰ ਇਜ਼ ਅ ਫੈਨ ਬ੍ਰਸ਼ ਹੇਅਰ, ਠੀਕ ਹੈ, ਜੋ ਕਿ ਮਤਲਬ ਇੱਦਾਂ ਦੀ ਪੋਜੀਸ਼ਨ ਵਿੱਚ ਹੁੰਦਾ ਗਾ। ਐਂਡ ਮਤਲਬ ਇਹਦੇ ਨਾਲ ਕੀ ਆਪਾਂ ਜਸਟ ਇਹਨੂੰ ਇੱਦਾਂ ਲੈਣਾ ਲਾਈਕ ਦਿਸ, ਠੀਕ ਹੈ। ਸੋ ਆਪਾਂ ਕੀ ਇਹਨੂੰ ਬਿਲਕੁਲ ਲਾਈਟਲੀ ਕੀ ਅਪਲਾਈ ਕਰ ਦੇਣਾ ਲਾਈਕ ਦਿਸ ਓਵਰ ਹੇਅਰ। I'm just giving a demo because मैं already apply कर रखा है guys, I'm just telling you, and over some little bit over here, over the cupid and over here and little bit here. So ਆਪਾਂ ਕੀ ਇਹਦੇ ਨਾਲ ਕੀ easily ਕੀ ਹੈ ਇੱਦਾਂ ਹਾਈਲਾਈਟਿੰਗ ਆਪਣੇ ਫੇਸ ਦੀ ਕੀ ਹੈ ਕਰ ਸਕਦੇ ਹਾਂ, ਠੀਕ ਹੈ। ਸੋ ਦਿਸ ਇਜ਼ ਦ ਫੈਨ ਬ੍ਰਸ਼। ਆਈ ਮੇਕਅਪ ਬ੍ਰਸ਼ਸ ਹੈਗੇ ਆ ਮਤਲਬ ਜੋ ਐਸੈਂਸ਼ੀਅਲਸ ਹੁੰਦੇ ਜਿੱਦਾਂ ਸਭ ਤੋਂ ਪਹਿਲਾਂ ਸਮੂਲ ਹੀ ਹੁੰਦੀਆਂ ਨਾ ਮਤਲਬ ਲੈਸ਼ ਐਂਡ ਬ੍ਰੋਜ਼ ਵਾਸਤੇ ਆਪਾਂ ਕੀ ਹੈ ਆਪਣੇ ਆਈਬ੍ਰੋਜ਼ ਨੂੰ ਸੈਟ ਅਪ ਕਰਦੇ ਹਾਂ, ਰਾਈਟ, ਲਾਈਕ ਦਿਸ। ਸੋ ਇਹ ਕੀ ਹੈ ਮਤਲਬ ਸਪੂਲੀ ਹੈ ਕਾਈਂਡ ਆਫ। ਨੈਕਸਟ ਉਸ ਤੋਂ ਬਾਅਦ ਕੀ ਹੈ ਮਤਲਬ ਇਹ ਕੀ ਹੈ ਬ੍ਰੋ ਬ੍ਰਸ਼ ਹੈ। ਇਹ ਵੀ ਥੋੜਾ ਯੂ ਕੈਨ ਸੀ ਸਲਾਂਟ ਪੋਜੀਸ਼ਨ 'ਚ ਹੋਏਗਾ ਮਤਲਬ ਦਿਖ ਰਿਹਾ ਹੋਏਗਾ ਅਗਰ। ਸੋ ਠੀਕ ਹੈ ਇਹ ਵੀ ਕੀ ਹੈ ਸਲਾਂਟ ਪੋਜੀਸ਼ਨ ਵਿੱਚ ਹੈ। ਸੋ ਇਹਦੇ ਨਾਲ ਕੀ ਆਪਾਂ ਆਪਣੇ ਬ੍ਰੋਜ਼ ਨੂੰ ਕੀ ਹੈ ਅਗਰ ਆਪਾਂ ਲਾਈਨ ਅਪ ਕਰਨਾ ਹੈ ਨਾ ਪ੍ਰੋਪਰ ਬ੍ਰੋਜ਼ ਦੀ ਸ਼ੇਪਿੰਗ ਕਰਨੀ ਹੈ, ਸੋ ਵੀ ਯੂ ਕੈਨ ਯੂਜ਼ ਇਟ ਲਾਈਕ ਦਿਸ,
ਇੱਦਾਂ ਆਪਾਂ ਕੀ ਲਾਈਨ ਅਪ ਕਰਕੇ ਮਤਲਬ ਈਜ਼ੀਲੀ ਆਪਣੇ ਆਈਬ੍ਰੋਜ਼ ਕੇ ਬਣਾ ਸਕਦੇ। ਸੋ ਇਹ ਕੀ ਹੈ ਐਂਗੂਲਰ ਬ੍ਰਸ਼। ਸੋ ਇਸ ਤੋਂ ਬਿਨਾਂ ਕੀ ਹੈ ਇੱਕ ਫਲੈਟ ਬ੍ਰਸ਼ ਐਵੇਂ ਦਾ ਹੈਗਾ ਹੈ ਨਾ ਜੋ ਬਿਲਕੁਲ ਸਟ੍ਰੇਟ ਹੈ। ਇਹਦੇ ਨਾਲ ਕੀ ਆਪਾਂ ਮੋਸਟਲੀ ਆਈਲਾਈਨਰ ਵਗੈਰਾ ਅਪਲਾਈ ਕਰ ਸਕਦੇ ਹਾਂ, ਲਾਈਕ ਵੀ ਆਰ ਹੈਵਿੰਗ ਆਈਲਾਈਨਰ ਹੀਅਰ, ਕਾਜਲ ਆਈਲਾਈਨਰ ਐਵਰੀਥਿੰਗ ਹੈ ਨਾ ਵੀ ਵਾਂਟ। ਸੋ ਆਪਾਂ ਕੀ ਹੈ ਇੱਦਾਂ ਆਈਲਾਈਨਰ ਲਿਆ ਲੈ ਕੇ ਆਪਾਂ ਬਿਲਕੁਲ ਇੱਥੇ ਅਪਲਾਈ ਕਰਨਾ ਇੱਦਾਂ ਇੱਦਾਂ ਕਰਕੇ। ਔਰ ਇਫ ਵੀ ਵਾਂਟ ਟੂ ਬਲੈਂਡ ਇਟ, ਇੱਥੇ ਆਪਾਂ ਕਈ ਵਾਰ ਨੀਚੇ ਵੀ ਪਲੇਸ ਕਰਕੇ ਹੈ ਨਾ ਆਪਣੀ ਥੋੜੀ ਸਮੋਕੀ ਲੁੱਕ ਕ੍ਰੀਏਟ ਕਰਨੀ ਜੋ ਕੁਝ ਵੀ ਕਰਨਾ। ਸੋ ਆਪਾਂ ਕੀ ਆਪਣੇ ਆਈਲਾਈਨਰ ਨੂੰ ਈਜ਼ੀਲੀ ਕੀ ਹੈ ਬਲੈਂਡ ਅਪ ਕਰ ਸਕਦੇ ਹਾਂ ਵਿਦ ਹੈਲਪ ਆਫ ਦਿਸ ਬ੍ਰਸ਼, ਠੀਕ ਹੈ। ਐਂਡ ਇਸ ਤੋਂ ਬਿਨਾਂ ਕੀ ਹੈ ਮਤਲਬ ਵਨ ਆਫ ਦ ਬ੍ਰਸ਼ ਵੀ ਆਰ ਹੈਵਿੰਗ ਹੇਅਰ ਇਜ਼ ਦਿਸ ਇਜ਼ ਆਈ ਸ਼ੈਡੋ ਬ੍ਰਸ਼। ਸੋ ਆਪਾਂ ਇਹਦੇ ਨਾਲ ਕੀ ਹੈ ਮਤਲਬ ਜਿੱਦਾਂ ਆਈ ਸ਼ੈਡੋ ਪੈਲਟ ਵੀ ਆਰ ਹੈਵਿੰਗ, ਆਈ ਸ਼ੈਡੋ ਪੈਲਟ ਦੇ ਵਿੱਚੋਂ ਕੀ ਹੈ ਜਿੱਦਾਂ ਆਪਾਂ ਲੈਂਦੇ ਹਾਂ ਕੋਈ ਵੀ ਸ਼ੇਡ, ਲਾਈਕ ਵੀ ਆਰ ਹੈਵਿੰਗ ਦਿਸ ਸ਼ੇਡ ਓਵਰ ਹੇਅਰ। ਆਪਾਂ ਬ੍ਰਸ਼ ਤੇ ਇਦਾਂ ਲਿਆ, ਬ੍ਰਸ਼ ਵਿੱਚ ਇਦਾਂ ਲੈ ਕੇ ਸੋ ਆਪਾਂ ਕੀ ਹੈ ਇਹਨੂੰ ਆਊਟਰ ਕਾਰਨਰ ਤੇ ਪਲੇਸ ਕਰਨਾ ਲਾਈਕ ਦਿਸ ਵੀ, ਠੀਕ ਹੈ। ਐਂਡ ਉਸ ਤੋਂ ਬਾਅਦ ਆਪਾਂ ਕੀ ਹੈ ਇਹਨੂੰ ਬਲੈਂਡ ਅਪ ਕਰ ਦਾਂਗੇ ਬਿਲਕੁਲ ਲਾਈਟ ਹੈਂਡਸ ਨਾਲ। ਟ੍ਰਾਂਜੀਸ਼ਨ ਕਲਰ ਮੋਸਟਲੀ ਆਪਾਂ ਕਹਿੰਦੇ ਹਾਂ, ਬਟ ਬਲੈਂਡਿੰਗ ਵਾਸਤੇ ਥੋੜਾ ਜਿਹਾ ਫਲਫੀ ਬ੍ਰਸ਼ ਵੀ ਕੈਨ ਯੂਜ਼ ਓਵਰ ਹੇਅਰ, ਯੂ ਕੈਨ ਸੀ ਰਾਈਟ। ਸੋ ਇਹਦੇ ਨਾਲ ਕੀ ਹੈ ਬਲੈਂਡਿੰਗ ਬਹੁਤ ਅੱਛੀ ਤਰ੍ਹਾਂ ਹੋ ਜਾਂਦੀ ਹੈ, ਬਹੁਤ ਈਜ਼ੀਲੀ ਬਲੈਂਡਿੰਗ ਹੁੰਦੀ ਹੈ। ਸੋ ਇਹਦੇ ਨਾਲ ਕੀ ਆਪਾਂ ਨੂੰ ਪ੍ਰੋਬਲਮ ਵੀ ਨਹੀਂ ਆਉਂਦੀ ਲਾਈਕ ਦਿਸ। ਸੋ ਇਟ ਗਿਵਸ ਅ ਗੁੱਡ ਬਲੈਂਡਿੰਗ ਰਾਈਟ। ਸੋ ਇਹ ਸੀ ਆਪਣੇ ਮੇਨ ਮਤਲਬ ਐਸੈਂਸ਼ੀਅਲ ਬ੍ਰਸ਼ ਮੇਕਅਪ ਦੇ ਵਿੱਚ ਯੂਜ਼ ਹੋ ਰਹੇ ਨੇ। ਸੋ ਆਈ ਐਮ ਹੈਵਿੰਗ ਮੈਨੀ ਆਫ ਦੈਮ ਹੈ ਨਾ, ਮਤਲਬ ਸਾਰੇ ਮੋਸਟਲੀ ਮੇਰੇ ਯੂਜ਼ ਵੀ ਨਹੀਂ ਹੁੰਦੇ, ਮਤਲਬ ਜੋ ਮੈਂ ਤੁਹਾਨੂੰ ਐਕਸਪਲੇਨ ਕੀਤੇ ਸਿਰਫ ਉਹੀ ਬ੍ਰਸ਼ਿਸ ਕੀ ਹੈ ਮੈਂ ਵੀ ਉਹੀ ਯੂਜ਼ ਕਰਦੀ ਹਾਂ, ਠੀਕ ਹੈ। ਐਂਡ ਅਦਰਵਾਈਜ਼ ਆਈ ਐਮ ਹੈਵਿੰਗ ਦਿਸ ਵਨ ਆਲਸੋ ਲਿਟਲ ਕੌਮ ਬ੍ਰਸ਼ ਜਿਹਦੇ ਨਾਲ ਕਿ ਆਪਾਂ ਆਈਬ੍ਰੋਜ਼ ਨੂੰ ਸੈਟਅਪ ਕਰ ਸਕਦੇ ਹਾਂ, ਠੀਕ ਹੈ। ਐਂਡ ਬ੍ਰਸ਼ ਅਪ ਕਰ ਸਕਦੇ ਹਾਂ ਉਹਦੇ ਨਾਲ, ਇਹ ਵੀ ਹੈ। ਸੋ ਆਈ ਐਮ ਹੈਵਿੰਗ ਅ ਲੋਟ ਆਫ ਬੰਡਲ ਆਫ ਦ makeup brushes here. I'm having a lot of brushes over here. ਇਹਦੇ ਵਿੱਚ ਸਾਰੇ ਦੇ ਯੂਜ਼ ਵੀ ਨਹੀਂ ਹੁੰਦੇ, ਥੋੜੇ ਬਹੁਤ ਯੂਜ਼ ਹੁੰਦੇ ਐਂਡ ਜੋ ਐਸੈਂਸ਼ੀਅਲ ਬ੍ਰਸ਼ਿਸ ਸੀਗੇ ਉਹ ਮੈਂ ਆਲਰੇਡੀ ਤੁਹਾਨੂੰ ਕੀ ਐਕਸਪਲੇਨ ਕਰ ਦਿੱਤੇ ਆ। ਸੋ ਦਿਸ ਵਾਜ਼ ਆਲ ਅਪ ਟੂ ਦਿਸ ਵੀਡੀਓ ਐਂਡ ਇਹ ਵੀਡੀਓ 'ਚ ਆਪਾਂ ਕੀ ਹੈ ਬ੍ਰਸ਼ਿਸ ਦੇ ਹੀ ਮਤਲਬ ਡਿਸਕਸ਼ਨ ਕਰਨੀ ਸੀ। ਸੋ ਦੈਟਸ ਅਪ ਆਲ, ਬਾਏ।